वक्त की जिहड़ी तस्वीर तुहानू नजर आ रही है पंजाब दे मुख्यमंत्री भगवंत मान ता खन्ना मंडी का दौरा करने के लिए अज पहुंचे ने। खन्ना मंडी दे विच जिहड़ी अनाज मंडी है सब तो वड्डी जिहड़ी एशिया की अनाज मंडी कहा जाता है उत्थे दौरा जिहड़ियां लगाईआं गईआं ने तां उत्थे जाके उन्हां दा जिहड़ा निरीक्षण हैगा उह भगवंत मान दे वल्लों कीता जाएगा। तां इस वक्त जिहड़ी तस्वीर तुसीं देख रहे हो पंजाब दे मुख्यमंत्री भगवंत मान ढेरियां ने वह नजर आ रही ने। तो उस जगह पर जाके जरा शुरू करवाई गई है अज किया जा रहा है। इस वक्त की तस्वीर भगवंत मान दी पंजाब दे मुख्यमंत्री भगवंत मान अनाज मंडी दे विच दौरा करन दे लई पहुंचे ने। एशिया की सब तो वड्डी अनाज मंडी है और पंजाब दे खन्ना दी अनाज खन्ना दे विच जिहड़ी एशिया की सब तो वड्डी अनाज मंडी बनी हुई है उस जगह दे उत्ते पहुंचे ने दौरा करने के लिए। तो कणक दियां जिहड़ियां ढेरियां लगाईआं गईआं ने क्योंकि कणक की वाढ़ी है जिहड़ी शुरू हो चुकी है और 1 अप्रैल तो पंजाब दे विच कणक की खरीद भी शुरू हो चुकी है। 1 अप्रैल तो लैके जिहड़ी खरीद है लगातार जिहड़ी जारी है। तो अज अनाज मंडी खन्ना का दौरा करने के लिए जिहड़ी सब तो वड्डी अनाज मंडी है उसका दौरा करने के लिए भगवंत मान पंजाब दे दो मुख फसलों के तौर पर जो मंडी के आदि ने हालांकि किया जाए हालांकि जिक्र किया जाए बाकी फसलों का तो वह इस मंडी के घट आदि ने पर कणक और झोने की जी फसल है मुख तौर पर इस मंडी के आती है। तो अज जी इस रुत की जी फसल है कणक की रुत है तो कणक की वाढ़ी चल रही है पंजाब के कणक की मंडिया का जोड़ा दौरा है वह करने के लिए भगवंत मान पहुंचे ने जिड़ी इस वक्त तुसी देख रहे हो। पंजाब के मुख्यमंत्री बनने तो बाद यह पहली फसल है जिसनू चुकन की जिम्मेवारी पंजाब सरकार की है क्योंकि मार्च के सरकार का सहु चुक समागम होंगे 16 मार्च में भगवंत मान पंजाब के मुख्यमंत्री के तौर पर सहु चुकते हैं और 1 अप्रैल तो ठीक बाद कणक की फसल की सफाई है शुरू हो जिस तरीके दे नाल कणक की सफाई के लिए पहला जी मंडिया के फसल आई है तो पहला दौरा इस भगवंत मान करन दे लई पहुंचे ने। तुसी देख रहे हो भगवंत दिक्कत का जिक्र किया जाए या किसी भी तरह की कोई समस्या का जिक्र किया जाए तो इस वक्त तस्वीर है वो तुसी देख रहे हो पंजाब के मुख्यमंत्री भगवंत मान की तस्वीर। मान साहब 2 मिनट जी प्लीज लाले हूं ट्राईपोड पर अज मैं खुद देखने आया थोड़ा जा कणक लेट है इस बार झाड़ भी मैनू पता लग गया थोड़ा घट गया
ਉਹਦਾ ਚਲੋ ਕੁਦਰਤ ਮੌਸਮ ਕਦੇ ਗਰਮੀ ਆ ਗਈ ਪਹਿਲਾਂ ਕਦੇ ਗਰਮੀ ਲੇਟ ਆ ਗਈ ਇਹਦੇ ਨਾਲ ਹੋ ਜਾਂਦਾ ਸੋ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਪੀਣ ਵਾਲੇ ਪਾਣੀ ਦੀ ਬਾਥਰੂਮ ਦੀ ਲੇਬਰ ਨੂੰ ਬੈਠਣ ਦੀ ਜਗ੍ਹਾ ਤੇ ਟੋਟਲ 2262 ਮੰਡੀਆਂ ਨੇ ਪੰਜਾਬ 'ਚ 1862 ਪੱਕੀਆਂ ਨੇ 400 ਮੰਡੀਆਂ ਜਿਹੜੀਆਂ ਨੇ ਉਹ ਟੈਂਪਰੇਰੀ ਨੇ ਕਰੋਨਾ ਵੇਲੇ ਉਹ ਬਣਾਈਆਂ ਸੀ ਅਸੀਂ ਉਹਨਾਂ ਨੂੰ ਉਹਦੀ ਕੰਟੀਨਿਊ ਕਰਨ ਤਾਂ ਕਿ ਦਿੱਕਤ ਨਾ ਆਵੇ ਦੂਰ ਜਾਣ ਦੀ 135 ਲੱਖ ਮੀਟ੍ਰਿਕ ਟਨ ਜਿਹੜੀ ਕਣਕ ਹੈ ਉਹ ਆਉਣ ਦੀ ਉਮੀਦ ਹੈ ਜਿਸ 'ਚੋਂ 9 ਤੋਂ 9.5 ਲੱਖ ਇਕੱਲੇ ਖੰਨਾ ਜ਼ਿਲ੍ਹੇ ਦੇ 'ਚ ਆਉ 135 'ਚੋਂ ਸੋ ਆਫਿਸਰਸ ਨੂੰ ਸਖ਼ਤ ਹਦਾਇਤਾਂ ਨੇ ਕਿ ਭੁਗਤਾਨ ਦੇ ਵਿੱਚ ਪੇਮੈਂਟ ਦੇ ਵਿੱਚ ਬਾਰਦਾਨੇ ਦੀ ਕਮੀ ਜਾਂ ਟਰਾਂਸਪੋਰਟਰ ਜਾਂ ਲੇਬਰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਅਸੀਂ ਅੰਨਦਾਤਾ ਕਹਿੰਦੇ ਹਾਂ ਤਾਂ ਉਹਦੇ ਨਾਲ ਦਾਤਾ ਵਾਲਾ ਵਿਹਾਰ ਵੀ ਹੋਣਾ ਚਾਹੀਦਾ ਉਹ ਰੁਲੇ ਨਾ ਬਹੁਤ ਵਾਰੀ ਸਰਕਾਰਾਂ ਨੇ ਪਿਛਲੀਆਂ ਸਰਕਾਰਾਂ ਨੇ ਅੰਨਦਾਤੇ ਨੂੰ ਰੋਲਿਆ ਸਾਡੀਆਂ ਦੀਵਾਲੀਆਂ ਸਾਡੇ ਦੁਸਹਿਰੇ ਮੰਡੀਆਂ 'ਚ ਹੀ ਲੰਘਦੇ ਰਹੇ ਕਿਉਂਕਿ ਉਹ ਸ਼ਾਇਦ ਜਾਂ ਤਾਂ ਗਰਾਊਂਡ ਰਿਐਲਿਟੀਆਂ ਤੋਂ ਦੂਰ ਸੀਗੇ ਜਾਂ ਫਿਰ ਜਾਣ ਬੁੱਝ ਕੇ ਨਹੀਂ ਕਰਨਾ ਚਾਹੁੰਦੇ ਸੀ ਸੋ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਇੱਕ ਇੱਕ ਦਾਣਾ ਕਣਕ ਦਾ ਚੁੱਕਿਆ ਜਾਊਗਾ ਔਰ ਮੈਨੂੰ ਇਹ ਪਤਾ ਲੱਗੇ ਕਿ MSP ਤੋਂ 5 ਰੁਪਈਏ ਉੱਪਰ ਖਰੀਦੀ ਜਾ ਰਹੀ ਹੈ ਪ੍ਰਾਈਵੇਟ ਜਿਹੜੇ ਆੜ੍ਹਤੀਏ ਨੇ ਕਿਉਂਕਿ ਇਸ ਵਾਰ ਯੂਕਰੇਨ ਦੇ ਵਿੱਚ ਕਾਫੀ ਮੰਗ ਹੋਗੀ ਅਨਾਜ ਦੀ ਕਮੀ ਹੋਗੀ ਉੱਥੇ ਸੋ ਅਸੀਂ ਚਾਹੁੰਦੇ ਹਾਂ ਕਿ MSP ਤੋਂ ਉੱਪਰ ਵੀ ਜੇ ਕੋਈ ਖਰੀਦਦੇ ਹੈ ਐਪਰੀਸ਼ੀਏਟ ਕਰਾਂਗੇ ਉਹਨਾਂ ਨੂੰ ਅਵਾਰਡ ਵੀ ਦੇਵਾਂਗੇ ਤਾਂ ਔਰ 24 ਘੰਟੇ ਜਾਂ 48 ਘੰਟੇ ਦੇ ਵਿੱਚ ਵਿੱਚ ਉਹਨਾਂ ਦੀ ਪੇਮੈਂਟ ਹੋ ਜੂਗੀ ਬਿਲਕੁਲ ਸਾਰੀਆਂ ਮੰਡੀਆਂ ਜਿਹੜੀਆਂ 2262 ਮੰਡੀਆਂ ਨੇ ਸਾਰੀਆਂ ਮੰਡੀਆਂ ਦਾ ਅਸੀਂ ਮੋਨੀਟਰਿੰਗ ਕਰ ਰਹੇ ਹਾਂ ਹਰ ਰੋਜ਼ ਰਿਪੋਰਟਾਂ ਲੈ ਰਹੇ ਹਾਂ ਅੱਜ ਕਿੰਨੀ ਆਈ ਹੈ ਅੱਜ ਕਿੰਨੀ ਲਿਫਟਿੰਗ ਹੋਈ ਹੈ ਕਈ ਵਾਰੀ ਪੀਕ ਹੁੰਦੀ ਹੈ ਤਾਂ ਲਿਫਟਿੰਗ ਜਿਹੜੀ ਹੈ ਟਰੱਕ ਘੱਟ ਜਾਂਦੇ ਨੇ ਟਰਾਂਸਪੋਰਟੇਸ਼ਨ ਘੱਟ ਜਾਂਦੀ ਹੈ ਉਹਦੇ ਅਲਟਰਨੇਟਿਵ ਵੀ ਅਸੀਂ ਲੱਭੇ ਹੋਏ ਨੇ ਤਾਂ ਕਿ ਮੰਡੀਆਂ ਓਵਰਫਲੋ ਨਾ ਹੋਣ ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਆਇਆ ਸੀ ਕਿ ਅੱਜ ਖੰਨੇ ਕਿਉਂਕਿ ਸਿੰਬੋਲੀਕਲੀ ਖੰਨਾ ਜਿਹੜਾ ਹੈ ਜੀ ਨਹੀਂ ਇਹਦੇ ਲਈ ਦੇਖੋ ਬਾਹਰਲੇ ਸੂਬਿਆਂ ਤੋਂ ਪਹਿਲਾਂ ਆਉਣ ਨਹੀਂ ਦੇਣੀ ਅਸੀਂ ਇੱਥੇ ਉੱਥੇ ਕੀ MSP ਹੈ ਨਹੀਂ ਚਾਹੇ ਬਿਹਾਰ ਹੈ ਚਾਹੇ UP ਹੈ ਚਾਹੇ ਬਹੁਤ ਸਾਰੇ ਸੂਬਿਆਂ ਤੋਂ ਆਉਂਦੀ ਸੀ ਪਹਿਲਾਂ ਅਸੀਂ ਪੁਲਿਸ ਨੂੰ ਸਖ਼ਤ ਨਿਰਦੇਸ਼ ਦਿੱਤੇ ਨੇ ਦੇਖੋ ਜੇ ਸਾਡੀ ਤਾਂ ਚਾਹੇ ਤੁਸੀਂ ਜੇ MSP ਤੋਂ ਉੱਪਰ ਖਰੀਦਦੇ ਹੋ ਜਿਹੜਾ ਮਰਜ਼ੀ ਖਰੀਦ ਲਓ ਸਾਨੂੰ ਕੀ ਪ੍ਰੋਬਲਮ ਮੰਡੀ ਸਾਡੀ ਹੈ ਪਰ ਮੰਡੀ ਦਾ ਟੈਕਸ ਜਿਹੜਾ ਉਹ ਮੰਡੀ ਕਨ ਬੋਰਡ ਕੋਲੇ ਜਾ ਰਿਹਾ ਸੋ ਮੈਂ ਜਿਸ ਵੇਲੇ ਖਰੀਦ ਸਕਦੇ ਨੇ ਇਹ ਕਿਹੜੀ ਗੱਲ ਹੈ ਸਾਨੂੰ ਟੈਕਸ ਦੇਣ ਉਹ ਸਾਨੂੰ ਟੈਕਸ ਦੇਣ ਸਾਡੀ ਨਿਰਧਾਰਿਤ ਮੰਡੀ ਚੋਂ ਖਰੀਦਣ ਔਰ MSP ਤੋਂ ਉੱਪਰ ਖਰੀਦਣ ਤਾਂ ਕਿਸਾਨ ਖੁਸ਼ ਹੋ ਜੂਗਾ ਉਹ ਸਾਰਾ ਕੁਝ ਅਸੀਂ ਆਨਲਾਈਨ ਕਰਾਂਗੇ ਸਭ ਕੁਝ ਜੋ ਵੀ ਉਹਨਾਂ ਨੂੰ ਸਰ ਇੱਥੇ ਟੈਕਸ ਤਾਂ ਮੰਡੀ ਦਾ ਲੱਗੂਗਾ ਉਹਦਾ ਸਾਰਾ ਅਸੀਂ ਪ੍ਰਿਪੇਅਰ ਕਰਾਂਗੇ ਤੁਸੀਂ ਸਾਡੇ ਤੇ ਛੱਡ ਦਿਓ ਇਹ ਗੱਲ ਲਾਲ ਸਾਹਿਬ ਤੁਸੀਂ ਸਾਡੇ ਤੇ ਛੱਡ ਦਿਓ ਸਾਨੂੰ ਸਭ ਕੁਝ ਆਉਂਦਾ ਹੈ ਸਾਨੂੰ ਸਭ ਕੁਝ ਆਉਂਦਾ ਕਮਿਸ਼ਨ ਦਾ ਬੜਾ ਚੱਕਰ ਸੀ ਬਹੁਤ ਰੋਲਾ ਪਿਆ ਮੰਡੀ ਦੇ ਵਿੱਚ ਕਮਿਸ਼ਨ ਨੀਤੀ ਆਉਂਦੀ ਹੈ ਪਰ ਬੋਰੀ ਲੇਬਰ ਵਾਲਿਆਂ ਕੋਲ ਵੀ ਉਹ ਪੁਰਾਣੀਆਂ ਗੱਲਾਂ ਹੋ ਗਈਆਂ ਹੁਣ ਨਵਾਂ ਜਵਾਨਾ ਆ ਗਿਆ ਪੰਜਾਬ ਤੇ ਪੰਜਾਬੀਅਤ ਦਾ ਪਰਛਾਵਾਂ ਪੰਜਾਬੀ ਸਾਡੀਆਂ ਬਾਵਾਂ ABP ਸਾਂਝਾ ਹੁਣ ਦੇਖੋ ਆਪਣੇ TV ਸਕਰੀਨ ਤੇ ਟਾਟਾ ਪਲੇ ਚੈਨਲ ਨੰਬਰ 1929 ਤੇ ABP ਸਾਂਝਾ ਦੇਖਣ ਲਈ ਆਪਣੇ ਕੇਬਲ ਆਪਰੇਟਰ ਨੂੰ ਅੱਜ ਹੀ ਸੰਪਰਕ ਕਰੋ ABP ਸਾਂਝਾ ਜੋਸ਼ ਜਜ਼ਬਾ ਜਨੂਨ